ਸਾਤਰੀ ਲੱਗੀ ਹੈ। ਚਾਰ ਮਗਲੇ ਟਾਇਰ ਜਮਾ ਨਵੇਂ ਆ ਜੀ, ਗੁੜੀਆ ਦੇ ਪਏ ਪਿਆ 14 ਦੇ। ਤੇ ਮੂਹਰਲੇ ਟਾਇਰ ਬਾਈ ਅੱਧੇ ਆ ਟਰੈਕਟਰ ਦੇ, ਦੇਖ ਸਕਦੇ ਹੋ। ਟਰੈਕਟਰ 2012 ਮਾਡਲ ਹੈ ਜੀ ਤੇ 4,25,000 ਰੁਪਇਆ ਰੇਟ ਮੰਗਦੇ ਆ ਬਾਈ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ ਤੇ ਸੈਂਟਰ ਗੇਅਰ ਹੈ ਜੀ। ਟਾਇਰ ਬਿਲਕੁਲ ਮੰਗਦੇ ਨਵੇਂ ਆ। ਮੂਰਲੇ ਵੀ ਹੈਗਾ ਜੀ 80 ਕੁ ਪੈਸੇ ਟਾਇਰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸਵਰਾਜ 855 XP